सत श्री अकाल सलाम अर सारे ही देश विदेश के दानिशवान दर्शकों जो इस वक्त जुड़े ने प्रोग्राम ग्लोबल गलबात दे नाल बागां ते रागां दे शहर पटियाला तो मैं परमिंदर सिंह टिवाणा। सत्कार दर्शको, ये प्रोग्राम भारतीय समय मुताबक मंगलवार तो शनिवार शामी 7:30 बजे तो लैके 8:30 बजे तक पटियाला स्टूडियो चो पेश किया जाता है। इस प्रोग्राम का लाइव तुसी साढ़े ग्लोबल पंजाब टैलीविजन के फेसबुक पेज पर वेखते हो, तो इस प्रोग्राम का रिपीट तुसी साढ़े कनेडा वाले चैनल पंजाबी दे नाते बने यूट्यूब पेज पर वेख सकते हो। चैनल पंजाबी टीवी नू पूरे कनेडा भर के वेखण वास्ते केबल नैटवर्क रॉजर बैल शाह ते टैल्स दीआं सेवावां आप जी लै सकदे हो। तो इस तरह जिहड़ा सवेर का अपना प्रोग्राम हुंदा मंगलवार तो शनिवार लगातार 5 दिन सवेरे 6 बजे तो लैके 7 बजे तक पटियाला स्टूडियो च पेश किया जाता है। इस प्रोग्राम दे विच तुसी भाग लै सकदे हो। तो उस दे वास्ते फोन नंबर ने 0175-5156, ये पटियाला स्टूडियो के नंबर है। 201-301-2785 इंटरनेशनल कॉल नंबर है। तो ग्लोबल पंजाब टैलीविजन के प्रोग्राम देश भर के दुनिया भर के वेखण वास्ते जिहड़ियां साडियां एप्लीकेशन ने वो अमेजोन फायर तो एप्पल टीवी तो IPTV तो रोको तो डाउनलोड कर सकते हो। जे तुसी फोन सैट ते वेखना चाहते तो फिर एंड्रॉयड ते iOS दीआं सेवावां लै सकते हो। करोना नूं लैके की देश दुनिया के हालात ने उन्हां दे बारे गलबात करनी है। तो कुछ खुशखबरां ने, जिस तरह नवांशहर वालिया ने मात दे दित्ती है करोना नूं। 17 केस सीगे, एक बलदेव सिंह की मौत सब तो पहला पठलावां पिंड दे विच होई सी। हुण सिर्फ बलदेव सिंह दे परिवार का एक जी रह गया जिहदी सिर्फ रिपोर्ट आउणी बाकी है। वैसे वह तंदुरुस्त है, 16 वर्ष का मुंडा। इस संबंधी नवांशहर वालिया कोल की इस दा राज है, उस बारे गलबात करांगे किवें ये 16-17 लोग तंदुरुस्त होए। तो दूसरा, देश भर के खुशखबरी है कि देश के पहली बारी प्लाजमा थरैपी के नाल एक 49 साल पीड़ित का दिल्ली के सकेत मैक्स हस्पताल के इलाज किया गया, जिस दे विच दुरुस्त होया। तो दूसरा, करोना के नाल नाल आपां गल करनी है कि पंजाब दे विचों वड्डे पद्धर ते जिहड़ा परदेसां नूं जाणदा विदेशां नूं जाणदा जिहड़ा रुझान है उस दे विच वाधा लगातार हो रहा है। इस बारे पंजाबी यूनिवर्सिटी पटियाला दे इकनोमिक्स विभाग दे प्रोफेसर रहे डॉक्टर ज्ञान सिंह ते डॉक्टर गुरिंदर कौर होर नाल गलबात करनी है, जिन्हां ने एक सर्वे सामने लिया कि पंजाब दे विचों अज वड्डे पद्धर ते किस तरह जिहड़ी माइग्रेशन हो रही है, किस तरह प्रवास हो रहा है, पंजाबियों के परदेस जाण दे रुझान दे विच करोना तो बाद की तब्दीलियां आउणियां ते हाली की स्थिति। इस बारे गलबात करनी है। डॉक्टर ज्ञान सिंह इस वक्त लाइन ते आ चुके हैं। डॉक्टर साहब स्वागत है जी आप जी का। डॉक्टर साहब स्वागत, सत श्री अकाल। शुक्रिया जी टिवाणा साहब, सत श्री अकाल। मेहरबानी डॉक्टर साहब। वो पंजाब के जम्मिआं नूं कहिंदे नित मोहिमा कंधोले परदेस, पहाड़ ते परदेस दूरों सोहणे बहुत लगदे आ पर पीड़ इहनां दी बहुत है। पर हुण शायद परदेस जा के भी जिथे पंजाबी जांदे ने नवां पंजाब वसाउंदे ने, हुण परदेस ते माने कुछ बदल गए ने क्योंकि हुण परिवारां समेत जिहड़े आ प्रवास हो रहे हैं। तुसीं इक सर्वे कीता अपनी टीम दे नाल, ते डॉक्टर साहब की इनपुट आ रही ने, की कुछ सामने आ रहा कि ये परदेस जाण दा रुझान कदों शुरू होया, की मजबूरियां ने, ਕਿਹੜੀ ਕੈਟਾਗਰੀ ਦੇ ਲੋਕ ਜ਼ਿਆਦਾ ਜਾਂਦੇ ਨੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਆਪਾਂ ਇਸ ਦੇ ਵਿੱਚ ਤਬਦੀਲੀ ਵੇਖਾਂਗੇ ਜੀ? ਡਾਕਟਰ ਸਾਹਿਬ ਟਿਵਾਣਾ ਸਾਹਿਬ, ਜਿਹੜਾ ਅਸੀਂ ਸਰਵੇ ਕੀਤਾ ਹੈ ਜੀ, ਇਹ ਹੈਗਾ ਸੀ ਸੋਸ਼ੋ ਇਕਨੋਮਿਕ ਐਂਡ ਡੈਮੋਗ੍ਰਾਫਿਕ ਐਨਾਲਿਸਿਸ ਆਫ ਇੰਟਰਨੈਸ਼ਨਲ ਮਾਈਗ੍ਰੇਸ਼ਨ ਫਰੋਮ ਰੂਰਲ ਪੰਜਾਬ ਜੀ। ਅਤੇ ਇਹਦੇ ਵਿੱਚ ਜਿਹੜਾ ਅਸੀਂ ਦੇਖਿਆ ਕਿ ਜਿਹੜੇ ਲੋਕ ਕੌਣ ਜਾਂਦੇ ਨੇ, ਅਸੀਂ 1950 ਤੋਂ ਲੈ ਕੇ 2019 ਦੇ ਅਖੀਰ ਤੱਕ ਲਿਆ ਡਾਟਾ ਜੀ, ਤੇ ਇਹ 'ਚ 2000 ਤੋਂ ਪਹਿਲਾਂ ਤਾਂ ਬਹੁਤ ਹੀ ਘੱਟ 4% ਦੇ ਨਜ਼ਦੀਕ ਲੋਕ ਬਾਹਰ ਗਏ ਨੇ ਇਹਨਾਂ ਪਿੰਡਾਂ 'ਚ ਜਿਹੜਾ ਅਸੀਂ ਸਰਵੇ ਕੀਤਾ ਜੀ। ਤੇ ਜਿਹੜਾ ਰੁਝਾਨ ਵੱਧ ਹੈ ਉਹ 2000 ਤੋਂ ਬਾਅਦ ਦਾ ਹੀ ਵੱਧ ਹੈ। ਜਿਹੜਾ ਵੱਧਦੇ ਰੁਝਾਨ 'ਚ ਅੱਗੇ ਵੱਧਦਾ ਹੈਗਾ ਉਹ 2015 ਤੋਂ 19 ਤੱਕ ਦਾ ਹੈਗਾ। ਉਹਦੇ ਵਿੱਚ ਸਟੂਡੈਂਟ ਵੀਜ਼ਾ ਵਾਲਾ ਵਿਦਿਆਰਥੀ ਬਹੁਤ ਤੇਜ਼ੀ ਨਾਲ ਗਿਆ ਜੀ। ਅਤੇ ਦੋ ਤਰ੍ਹਾਂ ਦੇ ਲੋਕ ਪੰਜਾਬ ਤੋਂ ਮਾਈਗ੍ਰੇਟ ਕਰ ਰਹੇ ਨੇ, ਇੱਕ ਤਾਂ ਜਿਹੜੇ ਸਕਿੱਲਡ ਹੈ, ਸੈਮੀ ਸਕਿੱਲਡ ਹੈ, ਇੱਕ ਮਤਲਬ ਜਸਟ ਮੈਨੂਅਲ ਲੇਬਰ ਹੈ ਜਾਂ ਸੈਮੀ ਸਕਿੱਲਡ ਬੰਦੇ ਨੇ, ਉਹ ਤਾਂ ਜਾ ਰਹੇ ਨੇ ਅਰਬ ਕੰਟਰੀਜ਼ ਨੂੰ। ਅਤੇ ਦੂਜੇ ਪਾਸੇ ਜਿਹੜਾ ਹੈਗਾ ਇਹ ਸਟੂਡੈਂਟ ਵਾਲੇ ਜ਼ਿਆਦਾ ਹਾਈਲੀ ਡਿਵੈਲਪ ਕੰਟਰੀਜ਼ ਜਾ ਰਹੇ ਨੇ। ਅਤੇ ਕੰਟਰੀ ਵਾਈਜ਼
ਕੈਨੇਡਾ ਦਾ ਪਹਿਲਾ ਨੰਬਰ ਹੈ ਜਿੱਥੇ ਪੰਜਾਬ ਤੋਂ ਬੱਚੇ ਜ਼ਿਆਦਾ ਜਾ ਰਹੇ ਨੇ। ਤੇ ਉਸ ਤੋਂ ਬਾਅਦ ਇਹ ਦੂਜੇ ਕੰਟਰੀ ਆਉਂਦੇ ਆ ਜਿਸ ਤਰ੍ਹਾਂ ਆਸਟ੍ਰੇਲੀਆ ਹੈਗਾ, ਇਹ ਨਿਊਜ਼ੀਲੈਂਡ ਹੈ, ਇਟਲੀ ਹੈ, ਅਮੈਰੀਕਾ ਨੇ, ਉਹ ਕੰਟਰੀ ਆਉਂਦੇ ਨੇ, ਹੈਨਾ। ਇਹ ਸਭ ਤੋਂ ਵੱਧ ਪਰਸੈਂਟੇਜ ਕੈਨੇਡਾ ਦੀ ਹੈਗੀ। ਤੇ ਜੇ ਦੇਖੀਏ ਗੱਲ ਜਾਤਾਂ ਦੀ ਤਾਂ ਪੰਜਾਬ ਦੇ ਦਿਹਾਤੀ ਇਲਾਕਿਆਂ 'ਚ ਸਭ ਤੋਂ ਵੱਧ ਜੱਟ ਕਾਸਟ ਮਾਈਗ੍ਰੇਟ ਕਰ ਰਹੀ ਹੈ। ਓਕੇ, ਬਾਕੀ ਕਾਸਟਾਂ ਦਾ ਹਿੱਸਾ ਬਹੁਤ ਘੱਟ ਹੈਗਾ। ਤੇ ਜਨਰਲ ਕਾਸਟਾਂ 'ਚ ਵੀ ਇਹ ਜੱਟਾਂ ਦਾ ਜ਼ਿਆਦਾ, ਓਵਰਆਲ 'ਚ ਵੀ ਜੱਟਾਂ ਦਾ ਜ਼ਿਆਦਾ ਹੈ। ਜੇ ਦੇਖਾਂ ਏਜ ਗਰੁੱਪ ਦੀ ਗੱਲ, ਏਜ ਗਰੁੱਪ ਦੇ ਵਿੱਚ ਇਹ ਹੈ ਕਿ 15 ਤੋਂ 30 ਸਾਲ ਦਾ ਏਜ ਹੈ, ਇਹਦੇ ਵਿੱਚ ਤਕਰੀਬਨ 83% ਬੱਚੇ ਮਾਈਗ੍ਰੇਟ ਕਰ ਗਏ। 15 ਤੋਂ 45% ਦੇ ਵਿੱਚ 96% ਤੋਂ ਵੱਧ ਬੱਚੇ ਮਾਈਗ੍ਰੇਟ ਕਰ ਰਹੇ ਨੇ। ਇਹ ਦੋਨੋਂ ਏਜ ਗਰੁੱਪ ਨੇ ਸਾਡੇ ਐਫੀਸ਼ੀਐਂਟ ਵਰਕਿੰਗ ਏਜ ਗਰੁੱਪ ਕਹਿੰਦੇ ਹਾਂ ਇਹਨੂੰ। ਅਸੀਂ ਕਲੇਮ ਕਰਦੇ ਹਾਂ ਕਿ ਸਾਡਾ ਦੁਨੀਆ 'ਚ ਡੈਮੋਗ੍ਰਾਫਿਕ ਡਿਵੀਡੈਂਟ ਹੈ, ਭਾਵ ਐਫੀਸ਼ੀਐਂਟ ਵਰਕਿੰਗ ਏਜ ਗਰੁੱਪ ਦਾ ਪ੍ਰਪੋਰਸ਼ਨ ਸਾਡੇ ਕੰਟਰੀ 'ਚ ਦੂਜਿਆਂ ਦੇ ਮੁਕਾਬਲੇ ਜ਼ਿਆਦਾ ਹੈ। ਪਰ ਜਿਹੜਾ ਕੁਛ ਇਹ ਹੋ ਰਿਹਾ ਇਹ ਤਾਂ ਜਿਹੜਾ ਹੈਗਾ ਪੰਜਾਬ ਖੋਲੇ ਬਣ ਰਿਹਾ। ਜੇ ਇਹੀ ਰੁਝਾਨ ਲਗਾਤਾਰਤਾ ਦੇ ਵਿੱਚ ਰਿਹਾ ਤਾਂ ਪੰਜਾਬ ਖੰਡਰ ਬਣਨ ਵੱਲ ਵਧੂਗਾ, ਜਿਹੜਾ ਨਾ ਪੰਜਾਬ ਦੇ ਹੱਕ 'ਚ ਹੈ, ਨਾ ਪੰਜਾਬ 'ਚੋਂ ਜਾਣ ਵਾਲਿਆਂ ਦੇ ਹੱਕ 'ਚ ਹੈ, ਨਾ ਪਿੱਛੇ ਰਹਿ ਗਏ ਦੇ ਹੱਕ 'ਚ ਹੈ, ਨਾ ਪੂਰੇ ਦੇਸ਼ ਦੇ ਹੱਕ 'ਚ ਹੈ। ਕਿਉਂਕਿ ਜਿਹੜੇ ਇਹੀ ਲੋਕ ਨੇ ਜਿਹੜੇ ਪ੍ਰੈਸ਼ਰ ਗਰੁੱਪ ਨੇ ਜਿਹੜੇ ਪੰਜਾਬ ਨੂੰ ਚੱਲਦਾ ਰੱਖ ਰਹੇ ਨੇ ਤੇ ਅਨਾਜ ਦੇ ਰਹੇ ਨੇ ਸੈਂਟਰਲ ਪੂਲ ਆਫ ਫੂਡ ਗ੍ਰੇਨਸ ਲਈ, ਤੇ ਜਦੋਂ ਇਹ ਚਲੇ ਗਏ ਫਿਰ ਤੇ ਕਾਰਪੋਰੇਟ ਖੇਤੀ ਵੱਲ ਵਧਣਾ ਬਹੁਤ ਸੌਖਾ ਹੋ ਜਾਊਗਾ। ਜੇ ਕਾਰਪੋਰੇਟ ਖੇਤੀ ਹੋਊਗੀ ਉਹ ਕਣਕ ਚੌਲ ਕਿਉਂ ਪੈਦਾ ਕਰਨਗੇ, ਉਹ ਗੁਆਰਾ ਪੈਦਾ ਕਰਨਗੇ ਜਾਂ ਉਹ ਜਿਣਸਾਂ ਪੈਦਾ ਕਰਨਗੇ ਜਿਹਨਾਂ ਦੀ ਕੌਮਾਂਤਰੀ ਮੰਡੀ ਵਿੱਚ ਮੰਗ ਹੈਗੀ, ਹੈਨਾ ਜੀ। ਇਹ ਇਸ ਤਰ੍ਹਾਂ ਦਾ ਜਿਹੜਾ ਰੁਝਾਨ ਹੈ ਇਹ ਹੈ। ਤੇ ਇੱਕ ਵੱਡਾ ਜਿਹੜਾ ਲੌਸ ਹੈ ਉਹ ਹੈ ਬ੍ਰੇਨ ਡਰੇਨ ਤੇ ਕੈਪੀਟਲ ਡਰੇਨ ਦਾ ਜੀ। ਬ੍ਰੇਨ ਡਰੇਨ 'ਚ ਦੇਖਦੇ ਹਾਂ ਕਿ ਸਾਡੇ ਪੜ੍ਹੇ ਲਿਖੇ ਬੱਚੇ ਵੱਡੀ ਗਿਣਤੀ 'ਚ ਬਾਹਰਲੇ ਦੇਸ਼ਾਂ 'ਚ ਜਾ ਰਹੇ ਨੇ। ਜਦੋਂ ਬੱਚਾ ਪੜ੍ਹ ਜੰਮਣ ਤੋਂ ਲੈ ਕੇ ਪੜ੍ਹਦਾ ਹੈ ਉਦੋਂ ਤੱਕ ਉਹਦੇ ਦਿਮਾਗ ਦੇ ਡਿਵੈਲਪ ਹੋਣ 'ਚ, ਇਹ ਉਹਦੀ ਵਿੱਦਿਅਕ ਪੱਧਰ ਡਿਵੈਲਪ ਹੋਣ 'ਚ ਸਮਾਜ ਦਾ ਸਭ ਤੋਂ ਵੱਡਾ ਯੋਗਦਾਨ ਹੁੰਦਾ ਹੈ। ਸਮਾਜ ਦਾ ਹਰ ਤਰ੍ਹਾਂ ਦਾ ਲਾਇਆ ਹੋਇਆ ਸਰਮਾਇਆ ਉਹਦਾ ਫਾਇਦਾ ਬੇਗਾਨੇ ਦੇਸ਼ਾਂ 'ਚ ਜਾ ਰਿਹਾ, ਕਿਉਂਕਿ ਇਹ ਜਿਹੜੇ ਬੱਚੇ ਜਾ ਰਹੇ ਨੇ ਇਹਨਾਂ 'ਚੋਂ ਮੁੱਲ ਦੀ ਸੰਭਾਵਨਾ ਨਾ ਨਾਲ ਦੀ ਹੈਗੀ, ਉੱਥੇ ਸੈਟਲ ਹੋ ਰਹੇ ਨੇ ਸਾਰੇ ਜੀ। ਡਾਕਟਰ ਸਾਹਿਬ, ਜੇ ਦੇਖਿਆ ਜਾਵੇ ਨੋਬਲ ਪ੍ਰਾਈਜ਼ ਦੇ ਖੇਤਰ ਦੇ ਜਿਹੜੇ 5 ਪ੍ਰਾਈਜ਼ ਮਿਲੇ ਨੇ ਉਹਨਾਂ 'ਚੋਂ 2-3 ਪ੍ਰਾਈਜ਼ ਪੰਜਾਬੀਆਂ ਨੂੰ ਮਿਲੇ ਨੇ, ਜਿਹੜੇ ਨੇ ਡਾਕਟਰ ਹਰਗੋਬਿੰਦ ਖੁਰਾਣਾ ਲੈ ਲਈਏ, ਦੂਸਰੇ ਲਾਹੌਰ ਵਾਲੇ ਲੈ ਲਈਏ, ਪਰ ਉਹ ਹੈ ਨਾ ਕਿ ਵਿੱਚ ਵਤਨਾਂ ਦੇ ਰੁਲ ਕੇ ਰਹਿ ਗਏ, ਹੋ ਕੇ ਰਹਿ ਗਏ ਫਾਡੀ, ਪਰ ਪਰਦੇਸੀ ਯਾਰੀ ਲਾ ਕੇ ਨਿਖਰੀ ਲਿਆਕਤ ਸਾਡੀ। ਜੇ ਡਾਕਟਰ ਹਰਗੋਬਿੰਦ ਖੁਰਾਣਾ ਮਾਈਗ੍ਰੇਟ ਨਾ ਹੁੰਦੇ ਤਾਂ ਕਿਹਨੇ ਪੁੱਛਣਾ ਸੀ ਉਹਨਾਂ ਨੂੰ। ਦੂਸਰਾ, ਜਿਵੇਂ ਕਿ ਪਿੰਡ ਜਿਨ੍ਹਾਂ ਦੇ ਗੱਡੇ ਚੱਲਦੇ ਤੇਜ਼ ਚੱਲਦੀ ਸਰਦਾਰੀ ਸ਼ਹਿਰ 'ਚ ਆ ਕੇ ਬਣ ਜਾਂਦੇ ਨੇ ਬੱਸ ਦੀ ਇੱਕ ਸਵਾਰੀ, ਮੈਂ ਤੁਸੀਂ ਅਸੀਂ ਕਿੰਨੇ ਲੋਕ ਪਿੰਡਾਂ 'ਚ ਉੱਠ ਕੇ ਆਏ, ਪਿੰਡਾਂ 'ਚੋਂ ਸ਼ਹਿਰਾਂ 'ਚ ਆਏ, ਸ਼ਹਿਰਾਂ 'ਚ ਆ ਕੇ ਪੜ੍ਹੇ ਲਿਖੇ ਤਰੱਕੀਆਂ ਕੀਤੀਆਂ। ਇਹ ਵੀ ਇੱਕ ਪ੍ਰਵਾਸ ਸੀਗਾ ਉਸ ਵਕਤ ਦੀ ਸੀਮਾ ਦੇ ਮੁਤਾਬਕ ਜਦੋਂ ਗੱਡਿਆਂ ਨਾਲ ਚੱਲਦਾ ਸੀ। ਅੱਜ ਕੱਲ੍ਹ ਜਿਹੜੇ ਨੇ ਚੌਪਰ ਹੋ ਗਏ, ਜਹਾਜ਼ ਹੋ ਗਏ, ਅੱਜ ਕੱਲ੍ਹ ਜਿਹੜੀ ਪੁਲਾਂਘ ਹੈ ਪਿੰਡ ਤੋਂ ਸ਼ਹਿਰ ਦੀ ਬਜਾਏ, ਚੰਡੀਗੜ੍ਹ ਦਿੱਲੀ ਦੀ ਬਜਾਏ ਪੁਲਾਂਘ ਹੈ ਜਿਹੜੀ ਉਹ ਸ਼ਿਕਾਗੋ ਦੀ, ਨਿਊਜ਼ੀਲੈਂਡ, ਔਕਲੈਂਡ ਦੀ ਵੱਡੀ ਡਿੰਗ ਪੱਟੀ ਜਾਂਦੀ ਹੈ। ਕੀ ਉਹ ਵੀ ਪ੍ਰਵਾਸ ਨਹੀਂ ਸੀ ਜਿਹਨੇ ਪਿੰਡਾਂ 'ਚ ਸਾਨੂੰ ਤਰੱਕੀ ਕੀਤੀ ਜੀ? ਚਵਾਣਾ ਸਾਹਿਬ, ਸਾਡੇ ਆਰਟੀਕਲ 'ਚ ਬਹੁਤ ਚੰਗੀ ਤਰ੍ਹਾਂ ਅਸੀਂ ਮੈਂਸ਼ਨ ਕੀਤਾ ਹੈ ਕਿ ਇਹਦੇ ਫਾਇਦੇ ਵੀ ਹੋਏ ਨੇ, ਪਰ ਜਿਹੜੇ ਇਹਦੇ ਨੁਕਸਾਨ ਹੈ ਉਹਦੀ ਲਿਸਟ ਲੰਬੀ ਹੈ। ਜੇ ਦਰਖਤ ਦੀਆਂ ਜੜ੍ਹਾਂ ਨੰਗੀਆਂ ਹੋ ਜਾਣ ਤਾਂ ਉਹਦੇ ਪੱਤੇ ਵੀ ਮੁਰਝਾ ਜਾਂਦੇ ਨੇ, ਜੇ ਜੜ੍ਹਾਂ ਪੱਟੀਆਂ ਜਾਣ ਤਾਂ ਪੱਤੇ ਮੁਰਝਾਉਣ ਦਾ ਇੱਕ ਪਾਸੇ ਰਹੇਗਾ, ਪੱਤੇ ਮਰ ਜਾਂਦੇ ਨੇ। ਇਸ ਲਈ ਜਿਹੜਾ ਸਾਡਾ ਪ੍ਰਵਾਸ ਹੈ ਉਹ ਜ਼ਰੂਰੀ ਹੋ ਸਕਦਾ ਹੈ ਸਾਡੇ ਵਿੱਦਿਅਕ ਪੱਧਰ ਨੂੰ ਵਧਾਉਣ ਲਈ, ਸਾਡੀ ਯੋਗਤਾ ਨੂੰ ਵਧਾਉਣ ਲਈ, ਪਰ ਜੜ੍ਹਾਂ ਨੰਗੀਆਂ ਕਰਨ ਜਾਂ ਜੜ੍ਹਾਂ ਪੱਟਣ ਵਾਲਾ ਜਿਹੜਾ ਪ੍ਰਵਾਸ ਹੈ ਉਹਨੂੰ ਨਾ ਤੁਸੀਂ ਨਾ ਦੁਨੀਆਂ ਦਾ ਕੋਈ ਬੰਦਾ ਚੰਗਾ ਕਹੂਗਾ, ਹੈ ਨਾ ਜੀ। ਤੇ ਇਹ ਹੈ ਕਿ ਸਾਨੂੰ ਆਪਦਾ ਘਰ ਖੰਡਰ ਬਣਾ ਕੇ ਦੂਜਿਆਂ ਦੇ ਘਰ ਮਹਿਲ ਬਣਾਉਣ ਦੇ ਲਈ ਉੱਥੇ ਵਰਕਰ ਦੇ ਤੌਰ 'ਤੇ ਕੰਮ ਕਰਨਾ ਉਹ ਕੋਈ ਬਹੁਤ ਸਿਆਣੀ ਗੱਲ ਸਾਨੂੰ ਨਹੀਂ ਕਰਦੀ ਹੈ ਜੀ। ਡਾਕਟਰ ਸਾਹਿਬ, ਜਿਸ ਤਰ੍ਹਾਂ ਮੇਰਾ ਆਪਣਾ ਜੱਦੀ ਘਰ ਤੁਹਾਡਾ ਜਾਂ ਹੋਰ ਲੋਕਾਂ ਦੇ ਜਿਹੜੇ ਸ਼ਹਿਰਾਂ 'ਚ ਆ ਗਏ ਨੇ ਉਹਨਾਂ ਦੇ ਜੱਦੀ ਘਰ ਖੋਲੇ ਬਣ ਗਏ ਨੇ ਜਾਂ ਢਾਹ ਕੇ ਕਿਸੇ ਨੇ ਹੋਰ ਬਣਾ ਲਿਆ, ਮੇਰਾ ਖਿਆਲ ਆ ਆਉਣ ਵਾਲੇ ਸਮੇਂ 'ਚ ਜਿਵੇਂ ਪੰਜਾਬੀ ਪ੍ਰਵਾਸ ਕਰਦੇ ਨੇ ਪੰਜਾਬ ਦੀ ਸਥਿਤੀ ਸ਼ਾਇਦ ਇਹ ਹੋ ਜਾਵੇ
पर जिहड़े वसण वाले लोग ने जिहड़े बंदे ने वो बेहतर हो जाणगे, पर जिहड़ी जगह है जिवें पिंडां च जद्दी घर है जिहड़े खोले बन गए ने ते इवें पंजाब ने खोला बन जाणा, जां जिहड़े बाहरों आ के प्रवासी इत्थे रहिंदे ने जिवें सुरजीत पात्र दीआं लाइनां ने कि आनंद किशोर हो रही वो लोग इत्थे दो वसंदे बणनगे, वो बहुत सोहणी पंजाबी बोलदे ने, की तुसीं वेखदे हो? देखो गल यह हैगी ਜੇ ਜਾਂ ਸਾਨੂੰ ਪ੍ਰਵਾਸ ਚੰਗਾ ਲੱਗਦਾ ਤਾਂ ਉਹਨਾਂ ਨੂੰ ਵੀ ਪ੍ਰਵਾਸ ਚੰਗਾ ਲੱਗਦਾ ਹੈ, ਇਹ ਰਿਲੇਟਿਵ ਟਰਮ ਦਾ ਰੌਲਾ ਹੈਗਾ। ਗੱਲ ਇਹ ਹੈ ਕਿ ਜਿਸ ਤਰ੍ਹਾਂ ਖੋਲੇ ਬਣ ਨਹੀਂ ਜਾਣਗੇ, ਖੋਲੇ ਤਾਂ ਬਣ ਗਏ, ਰੌਲਾ ਤਾਂ ਖੰਡਰ ਬਣਦਾ ਹੈ, ਪਰ ਖੋਲੇ ਬਣਨ 'ਚ ਖੰਡਰ ਬਣਨ 'ਚ ਜਿਵੇਂ ਇਹ ਪ੍ਰਵਾਸ ਦੇ ਵਿੱਚ ਕਾਸਟ ਉੱਭਰ ਰਹੀ ਹੈ, ਜੱਟ ਕਾਸਟ ਮੇਨਲੀ ਉਹਦਾ ਪ੍ਰੋਫੈਸ਼ਨ ਇਹ ਖੇਤੀਬਾੜੀ ਹੈ, ਜਦੋਂ ਉਹ ਇੱਥੋਂ ਜਾਣਗੇ ਇਹਦੇ ਨਾਲ ਬੌਧਿਕ ਪ੍ਰਦੂਸ਼ਣ ਵੀ ਹੈ, ਇਹਦੇ ਨਾਲ ਜਿਹੜਾ ਪੂੰਜੀ ਦਾ ਬੌਧਿਕ ਨਿਕਾਲ ਵੀ ਹੈ ਜਾਂ ਹੁੰਜਾ ਇਹਦੇ ਨਾਲ ਜਿਹੜਾ ਹੈਗਾ ਨਾਲ ਪੂੰਜੀ ਦਾ ਨਿਕਾਲ ਵੀ ਹੈ, ਤੇ ਇੱਥੋਂ ਜਾ ਕੇ ਜਦ ਨਿਕਲਣਗੇ ਤੇ ਜ਼ਮੀਨਾਂ ਵਿਕਣਗੀਆਂ, ਮੁੜ ਕੇ ਕਾਰਪੋਰੇਸ਼ਨਾਂ ਦੀ ਖੇਤੀ ਆਊਗੀ। ਕਾਰਪੋਰੇਸ਼ਨਾਂ ਦੀ ਖੇਤੀ ਜਿਹੜਾ ਬਾਹਰੋਂ ਮਾਈਗ੍ਰੈਂਟ ਵਰਕਰ ਜਾਂ ਮਾਈਗ੍ਰੈਂਟ ਲੇਬਰ ਪੰਜਾਬ 'ਚ ਆਉਣਗੇ ਉਹ ਅੱਜ ਵਾਲੀ ਪੋਜੀਸ਼ਨ 'ਚ ਐਸਟੈਬਲਿਸ਼ ਨਹੀਂ ਕਰ ਸਕਣਗੇ ਜਿੰਨਾ ਇੱਥੋਂ ਦੇ ਹੁਣ ਲੋਕ ਨੇ, ਜਿਹੜੀ ਕੰਟਰੀਬਿਊਸ਼ਨ ਇਹ ਕਰ ਰਹੇ ਨੇ ਦੇਸ਼ ਦੀ ਉਹ ਨਹੀਂ ਕਰ ਸਕਣਗੇ ਜਿਹੜੀਆਂ ਕਾਰਪੋਰੇਸ਼ਨਾਂ ਨੇ। ਭਾਵੇਂ ਕਾਰਪੋਰੇਟ ਸੋਸ਼ਲ ਰਿਸਪੋਂਸੀਬਿਲਟੀ ਦੀ ਗੱਲ ਤਾਂ ਵੱਧ ਅੜ ਕੇ ਕਰਦੇ ਆ ਤੇ ਅੰਕੜੇ ਦਿਖਾ ਕੇ ਕੁਝ ਬਹੁਤ ਝੂਠਾ ਸਾਡੇ ਸਾਹਮਣੇ ਲਿਆਉਂਦੇ ਨੇ, ਪਰ ਜੇ ਕਾਰਪੋਰੇਟ ਜਿਹੜੇ ਕਾਰਪੋਰੇਸ਼ਨਾਂ ਨੇ ਉਹ ਸੋਸ਼ਲੀ ਰਿਸਪੋਂਸੀਬਲ ਹੋਣ ਫਿਰ 1% ਤੇ 99% ਦੀਆਂ ਆਰਥਿਕ ਸਮਾਨਤਾਵਾਂ ਕਿਉਂ ਵਧਣ ਜੀ? ਜੀ ਡਾਕਟਰ ਸਾਹਿਬ, ਇੱਕ ਹੋਰ ਕਾਰਨ ਕਿ ਜਿਸ ਤਰ੍ਹਾਂ ਪਹਿਲਾਂ MSP ਦਾ ਰੌਲਾ ਪੈ ਰਿਹਾ ਸੀ ਕਿ MSP 'ਚੋਂ ਪੰਜਾਬ ਨੂੰ ਕੱਢਿਆ ਜਾ ਰਿਹਾ, ਪਰ ਉਹ ਤਾਂ ਅਜੇ ਰੁਕ ਗਿਆ। ਦੂਸਰਾ, ਹੁਣ ਜਿਸ ਤਰ੍ਹਾਂ ਦੇਸ਼ ਦੀ ਇਕੋਨਮੀ, ਪੂਰੀ ਦੁਨੀਆ ਦੀ ਇਕੋਨਮੀ ਕਰੋਨਾ ਦੇ ਨਾਲ ਡਿੱਗੇਗੀ, ਇਹਦਾ ਸੈਕਟਰ ਖੇਤੀ 'ਤੇ ਵੀ ਅਸਰ ਪਏਗਾ। ਹਾਲਾਂਕਿ ਕਿਸਾਨ ਨੂੰ ਬਹੁਤਾ ਸਿੱਧਾ ਘਾਟਾ ਕੋਈ ਨਹੀਂ ਪੈ ਰਿਹਾ, ਉਹਦੀ ਕਣਕ ਦੇ ਰੇਟ ਉਹੀ ਮਿਲਣਗੇ, ਝੋਨੇ ਦੇ ਉਹੀ ਮਿਲਣਗੇ, ਪਰ ਮਾਰਕੀਟ ਦਾ ਅਸਰ ਕਿਤੇ ਨਾ ਕਿਤੇ ਕਿਸਾਨੀ 'ਤੇ ਵੀ ਰਹੇਗਾ। ਇਸ ਕਰੋਨਾ ਦਾ ਪੰਜਾਬ ਦੀ ਖੇਤੀ ਸੈਕਟਰ 'ਤੇ, ਕਿਸਾਨੀ 'ਤੇ ਕਿੰਨਾ ਕੁ ਅਸਰ ਵੇਖਦੇ ਹੋ? ਪਰ ਜੇ ਦੇਸ਼ ਦੀ ਇਕੋਨਮੀ ਡਿੱਗਦੀ ਹੈ ਤਾਂ ਜ਼ਮੀਨਾਂ ਦੇ ਰੇਟ ਡਿੱਗਣਗੇ। ਜ਼ਮੀਨਾਂ ਜਿਵੇਂ ਪ੍ਰਵਾਸ ਹੋ ਰਿਹਾ, ਜਿਹੜਾ 40 ਲੱਖ ਦਾ ਕਿੱਲਾ ਸੀ ਉਹ ਚਲੋ ਠੀਕ ਹੈ, ਰਿਸੈਸ਼ਨ ਆ ਗਿਆ ਮਾਰਕੀਟਿੰਗ ਦੇ ਵਿੱਚ, ਰੀਅਲ ਸਟੇਟ 'ਚ ਉਹ 15-18 ਦਾ ਰਹਿ ਗਿਆ, ਪਰ ਦੂਸਰੇ ਪਾਸੇ ਜਿਹੜਾ UP ਹੈ, ਮੱਧ ਪ੍ਰਦੇਸ਼ ਹੈ, ਉੱਥੇ ਜ਼ਮੀਨ ਦੇ ਰੇਟ ਵਧੇ ਨੇ। ਇਸ ਦੌਰਾਨ ਕੀ ਆਉਣ ਵਾਲੇ ਸਮੇਂ 'ਚ ਪੰਜਾਬ ਦੀ ਜਿਹੜੀ ਖੇਤੀਬਾੜੀ ਵਾਲੀ ਲੈਂਡ ਹੈ ਉਹਦਾ ਕੋਈ ਫਿਊਚਰ ਵੇਖਦੇ ਹੋ ਜਾਂ ਇਸ ਤੋਂ ਵੀ ਥੱਲੇ ਜਾਏਗੀ? ਇਹ ਦੇਖੋ ਜਿਹੜਾ ਹੁਣ ਅੱਜ ਕਰੋਨਾ ਮਹਾਮਾਰੀ ਚੱਲ ਰਹੀ ਹੈ ਤੇ ਉਹਦੇ ਨਾਲ ਗਲੋਬਲ ਇਕੋਨਮੀ ਨੇ ਥੱਲੇ ਆਉਣਾ ਹੀ ਆਉਣਾ ਜੀ। ਜੇ ਗਲੋਬਲ ਇਕੋਨਮੀ ਨੇ ਥੱਲੇ ਆਉਣਾ ਤਾਂ ਉਹ ਤੋਂ ਅਸੀਂ ਬਚ ਕਿਵੇਂ ਰਹਾਂਗੇ? ਸਾਡੀ ਇਕੋਨਮੀ ਪਹਿਲਾਂ ਸਲੋ ਡਾਊਨ ਚੱਲ ਰਹੀ ਹੈ ਤੇ ਹੋਰ ਥੱਲੇ ਵੱਲ ਆਊਗੀ। ਉਹ ਸਾਡੇ ਇਕੋਨਮੀ ਦੇ ਤਿੰਨੇ ਖੇਤਰਾਂ, ਖੇਤੀਬਾੜੀ ਖੇਤਰ, ਉਦਯੋਗਿਕ ਖੇਤਰ ਤੇ ਸੇਵਾਵਾਂ ਦੇ ਖੇਤਰ ਨੂੰ ਬੁਰੀ ਤਰ੍ਹਾਂ ਪ੍ਰਭਾਵਿਤ ਕਰੂਗੀ। ਜਿਹੜਾ ਤੁਹਾਡਾ ਖੇਤੀਬਾੜੀ ਖੇਤਰ ਬਾਰੇ ਸਵਾਲ ਹੈ ਉਹਦੇ ਵਿੱਚ ਗੱਲ ਇਹ ਹੈ ਕਿ ਜਦੋਂ ਖੇਤੀਬਾੜੀ ਨੂੰ ਹੁਣ ਮਿਨਿਮਮ ਸਪੋਰਟ ਪ੍ਰਾਈਸ ਉਹ ਦਿੱਤੀ ਜਾ ਰਹੀ ਹੈ ਜਿਹਦੇ ਨਾਲ ਉਹਨਾਂ ਨੂੰ ਘਾਟਾ ਪੈ ਰਿਹਾ, ਘਾਟੇ ਵਾਲਾ ਧੰਦਾ ਬਣਿਆ ਤੇ ਉਹ ਖੁਦਕੁਸ਼ੀਆਂ ਵੱਲ ਚੱਲ ਰਹੇ ਨੇ, ਕੱਲ ਨੂੰ ਜਦੋਂ ਸਲੋ ਡਾਊਨ ਹੋਊਗਾ ਤਾਂ ਉਹਨਾਂ ਨੂੰ MSP ਕਿਹੜੀ ਮਿਲੂਗੀ ਤੇ ਉਹਦੀ ਕਿੰਨੀ ਇਨਕਰੀਜ਼ ਹੋਊਗੀ ਇਹ ਅਨਸਰਟਨ ਹੈ, ਜਾਂ ਉਹਦੇ ਖਿਲਾਫ ਜਾਊਗਾ ਤੇ ਘਾਟੇ ਵਾਲਾ ਧੰਦਾ ਬਣਨ ਕਰਕੇ ਇਹ ਜ਼ਮੀਨਾਂ ਦੀਆਂ ਕੀਮਤਾਂ ਸੁਭਾਵਿਕ ਤੌਰ ਤੇ ਥੱਲੇ ਆਉਣਗੀਆਂ, ਤੇ ਜੇ ਥੱਲੇ ਆਉਣਗੀਆਂ ਕ੍ਰਾਈਸਿਸ ਵਧੂਗਾ। ਤਾਂ ਮੈਨੂੰ ਇਹ ਲੱਗਦਾ ਕਿ ਜਿਸ ਤਰ੍ਹਾਂ ਕੈਨੇਡਾ ਸਾਡੇ ਗਏ ਹੋਏ ਸਟੂਡੈਂਟਸ ਨੂੰ ਹੁਣ ਉੱਥੇ ਫਾਈਨੈਂਸ਼ੀਅਲ ਹੈਲਪ ਦੇ ਰਿਹਾ ਹੈ, ਇੱਥੋਂ ਬੱਚਿਆਂ ਦਾ ਪ੍ਰਵਾਸ ਹੋਰ ਤੇਜ਼ੀ ਨਾਲ ਵਧਣ ਦੇ ਅਨੁਸਾਰ ਮੈਨੂੰ ਦਿਖਾਈ ਦਿੰਦੇ ਨੇ, ਇਹਦੇ ਨਾਲ ਸਾਡੀਆਂ ਜ਼ਮੀਨਾਂ ਦੇ ਰੇਟ ਘਟਣਗੇ, ਪਰ ਜ਼ਮੀਨਾਂ ਵਿਕਣਗੀਆਂ ਤੇ ਮੁੜ ਕੇ ਕਾਰਪੋਰੇਸ਼ਨਾਂ ਦੇ ਕਬਜ਼ੇ ਵਾਲੀ ਜਾਂ ਕਾਰਪੋਰੇਟ ਖੇਤੀ ਦੇ ਕਬਜ਼ੇ ਵਾਲੀ ਸਥਿਤੀ ਵੱਲ ਅਸੀਂ ਜਾਵਾਂਗੇ, ਜਿਹੜਾ ਨਾ ਦੇਸ਼ ਦੇ ਹੱਕ 'ਚ ਹੈ, ਨਾ ਪੰਜਾਬ ਦੇ ਹੱਕ 'ਚ ਹੈ, ਨਾ ਇੱਥੇ ਰਹਿਣ ਵਾਲੇ ਲੋਕਾਂ ਦੇ ਹੱਕ 'ਚ। ਅੱਛਾ, ਇੱਕ ਹੋਰ ਸਵਾਲ ਕੁਲਦੀਪ ਸਿੰਘ ਹੋਰਾਂ ਨੇ ਵਧੀਆ ਲਿਖਿਆ, ਕਹਿੰਦੇ ਪ੍ਰਵਾਸ ਮਾੜਾ ਨਹੀਂ ਪਰ ਮੂਲ ਤੋਂ ਟੁੱਟਣਾ ਮਾੜਾ ਹੈ, ਮੂਲ ਤੋਂ ਨਹੀਂ ਟੁੱਟਣਾ ਚਾਹੀਦਾ, ਜਿਵੇਂ ਗਦਰੀ ਬਾਬੇ ਨਹੀਂ ਸੀ ਟੁੱਟੇ, ਇੱਕ ਮਿਸਾਲ ਹੈ, ਸਿਰਫ ਲੋਕ ਪੈਸੇ ਤੱਕ ਹੀ ਸੀਮਤ ਨਾ ਰਹਿਣ। ਜਿਸ ਤਰ੍ਹਾਂ ਗਦਰੀ ਬਾਬਿਆਂ ਨੇ ਤਨ ਮਨ ਧਨ ਦੇਸ਼ ਦੇ ਲੇਖੇ ਲਾਇਆ, ਉਹ ਮਿੱਲਾਂ ਦੇ ਮਾਲਕ ਸੀ, ਅੱਜ ਅੱਧੇ ਅਮਰੀਕਾ ਕੈਨੇਡਾ ਤੋਂ ਦੇ ਉਹ ਮਾਲਕ ਹੁੰਦੇ, ਉਹ 150-200 ਬੰਦਾ ਜੇ ਨਾ ਛੱਡ ਕੇ ਆਉਂਦੇ ਉਦੋਂ, ਪਰ ਉਹਨਾਂ ਦੀ ਦੇਸ਼ ਪ੍ਰਤੀ ਸਮਰਪਣ ਦੀ ਭਾਵਨਾ ਸੀ। ਸਰਦਾਰ ਕਰਤਾਰ ਸਿੰਘ ਸਰਾਭਾ ਸਾਹਿਬ ਹੋਰਾਂ ਨੇ ਅਖਬਾਰਾਂ ਕੱਢੀਆਂ, ਦੇਸ਼ ਲਈ ਜਾਨਾਂ ਵਾਰੀਆਂ। ਜਿਹੜਾ ਹੁਣ NRI ਵਰਗ ਹੈ, ਜਿਹੜਾ ਹੁਣ ਪ੍ਰਵਾਸੀ ਜਾ ਰਿਹਾ, ਹੁਣ ਸਟੂਡੈਂਟ ਜਾ ਰਿਹਾ, ਕੀ ਉਹ ਕਦੇ ਮੁੜ ਕੇ ਆਪਣੇ ਪੰਜਾਬ ਦੀ ਤਰੱਕੀ ਬਾਰੇ ਸੋਚੇਗਾ? ਕਿਉਂਕਿ ਉਹ ਸਰਕਾਰਾਂ ਸਪੋਰਟ ਨਹੀਂ ਕਰਦੀਆਂ, ਕੀ ਉਹ NRI ਪੰਜਾਬ ਦੀ ਤਰੱਕੀ ਕਰਨਗੇ ਮੁੜ ਕੇ? ਪੰਜਾਬ ਨੂੰ ਹਰਾ ਭਰਾ ਬਣਾਉਣ ਦੀ ਕੋਸ਼ਿਸ਼ ਦੇ ਵਿੱਚ ਕੋਈ ਇੰਡਸਟਰੀ
कोई होर लैके आउणगे जां एयर जान नहीं रहेगा? देखो साडे जिहड़ा खोज अध्ययन है जां जिहड़ा ये आर्टिकल छपया है उस बहुत स्पष्ट दस्सिया है कि जिन्ना इत्थे साडी पूंजी नूं हुंजा फिरदा है ते जिन्नियां रकमां वापस आ रही ने उहदे च वड्डा खप्पा है। इस लई पंजाब नूं हरा भरा बनाउण दी बजाय पंजाब उजाड़े वल जाऊगा, खंडरात वल जाऊगा जी, है ना। ये नहीं लगता कि इस तरह होगा। तो इस आर्टिकल च बहुत क्लीयरली मैंशन किया कि बाहरले देशों भी चंद एक लोग है, चंद एक संस्थावं है जो इतों गए हुए बच्चों काउंसलिंग करते हैं जां उन्हां दी आर्थिक मदद करते हैं, हौसला अफजाई करते हैं, गाइडेंस देते हैं। पर बड़ी गिनती एन आर आई कारोबारियों की हैगी। एक तो साडे बच्चे जिहड़े जा रहे हैं वो मटीरियलिस्टिक हो रहे हैं, इंडिविजुअलिस्ट हो रहे हैं, तो वापस गदर मूवमेंट वर्गी मूवमेंट उत्सव के अनुसार मैनू घट दिखाई देते हैं। तो दूजी गल हैगी कि जेडे साडे एन आर आई कारोबारी उत्थे गए हुए ने, इन्हें बच्चों जदों मैं कनेडा गया, अमेरिका गया, इन्हों मिनीम बेजेस तो भी घट्ट इंपलाय करते हैं, तो इन्हों मिसबिहेव करते, इन्होंने पेमेंट्स में लंबे टाइम लिए रोकते हैं। हिस्टोरीकली जेडे लोग इतों जाके अपने ढिड में गठा दे के चार पैसे जोड़ते हैं, उनका पैसा इनवैसटमेंट के नाते लेंदे ने, मुड़ के जब पता लगता वो सारी इनवैसटमेंट आपके नौं करा जाते हैं। तो अमर बेल की तरह साढ़े गए हुए बच्चों का वो जो खून चूसते हैं, तो उस भोरा भी रहम नहीं करते, भोरा भी शर्म नहीं करते। इस तरह के बहुत सारे केस उत्थे चलते हैं, बहुत सारिया उदाहरण साढ़े सामने आ जी। सो बहुत बहुत धन्यवाद डॉक्टर ज्ञान सिंह जी, तुसी कमाल दा अज दस्तावेज तुहाडा ट्रिब्यून दे विच भी आर्टिकल छपिया, बहुत बहुत धन्यवाद डॉक्टर ज्ञान सिंह होर ने मेहरबानी। डॉक्टर ज्ञान सिंह ने जिहड़ा पांच पिंडां ते सर्वे कीता, दसदा कि साल 2000 जां उस तों पहलां सिर्फ 4.05% जणिआं ने प्रवास कीता सी, जदों कि साल 2015 तों लैके 19 तक इस फीसद दे विच कमाल दा वाधा होया, हैरानीजनक वाधा होया। ਜਾਣੀ ਕਿ 2015 ਤੋਂ 19 ਤੱਕ ਦਾ ਜਿਹੜੇ 5 ਸਾਲ ਦਾ ਵਕਫਾ, ਇਸ ਦੌਰਾਨ ਜਿਹੜਾ 64.86% ਪ੍ਰਵਾਸ ਹੋਇਆ, ਜਾਣੀ ਕਿ 60% ਇਮੀਗ੍ਰੇਸ਼ਨ ਆ ਜਿਹੜੀ ਉਹ ਵਧੀ ਹੈ। ਸੋ ਇਹ ਖੱਪਾ ਬਹੁਤ ਵੱਡਾ ਹੈ, ਕਿਉਂਕਿ ਆਪਦਾ ਸਵਾਗਤ ਹੈ ਸਰ। ਸਤਿ ਸ਼੍ਰੀ ਅਕਾਲ ਦਿਵਾਨਾ ਸਾਹਿਬ। ਸਤਿ ਸ਼੍ਰੀ ਅਕਾਲ ਬਨਵੈਦ ਜੀ, ਤੁਹਾਡੀ ਪ੍ਰਵਾਸੀਆਂ ਦੀ ਗੱਲ ਹੋ ਰਹੀ ਹੈ ਕਿ ਵੱਡੀ ਪੱਧਰ 'ਤੇ ਪ੍ਰਵਾਸ ਹੈ ਜਿਹੜਾ ਹੋਰ ਵਧਣਾ, ਕੀ ਵੇਖਦੇ ਹੋ? ਜੀ ਮੈਂ ਬੜੀ ਆਪ ਜੀ ਦਾ ਸੁਣ ਰਿਹਾ ਸੀਗਾ, ਪ੍ਰੋਗਰਾਮ ਇਹ ਹੈ ਔਰ ਜਿਹੜੇ ਮਹਿਮਾਨ ਬੁਲਾਏ ਹੋਏ ਸੀ ਗੈਸਟ, ਉਹ ਬਹੁਤ ਹੀ ਸੂਝਵਾਨ ਬੰਦੇ ਸੀਗੇ ਔਰ ਉਹਨਾਂ ਨੇ ਬੜੀ ਰਿਐਲਿਟੀ ਤੁਹਾਡੇ ਸਾਹਮਣੇ ਪੇਸ਼ ਕੀਤੀ ਹੈ, ਇਸ ਦੇ ਅੰਦਰ ਕੋਈ ਦੋ ਰਾਏ ਨਹੀਂ। ਮੈਂ ਵੀ ਬੜਾ ਇੰਪ੍ਰੈਸ ਹੋਇਆ ਉਹਨਾਂ ਦੀ ਗੱਲਾਂ ਤੋਂ ਸੁਣ ਕੇ ਜੀ, ਟੂ ਬੀ ਓਨੈਸਟ ਜੀ। ਅਤੇ ਉਹਨਾਂ ਨੇ ਜਿਹੜੀ ਪਿਕਚਰ ਪੇਸ਼ ਕੀਤੀ ਉਹ ਕਾਫੀ ਹੱਦ ਤੱਕ ਰਿਐਲਿਟੀ ਨਾਲ ਟੱਚ ਕਰਦੀ ਹੋਈ ਹੈ, ਕਿਉਂਕਿ ਪੰਜਾਬ ਜਿਹੜਾ ਖਾਲੀ ਹੋ ਰਿਹਾ ਹੈਗਾ ਔਰ ਪੰਜਾਬ 'ਚੋਂ ਬੰਦੇ ਬਾਹਰ ਆ ਰਹੇ ਨੇ, ਭਾਵੇਂ ਉਹ ਦੇਖਾ ਦੇਖੀ ਦੇ ਅੰਦਰ ਆ ਰਹੇ ਹੋਣ ਜਾਂ ਪ੍ਰੈਸ਼ਰ ਕਰਦੇ ਹੋਣ ਮਾਂ ਬਾਪਾਂ ਨੂੰ ਕਿ ਮੈਨੂੰ ਭੇਜੋ, ਮੇਰੇ ਦੋਸਤ ਮਿੱਤਰ ਚਲੇ ਗਏ ਨੇ, ਮੈਂ ਇੱਥੇ ਕੀ ਕਰਦਾ ਪਿਆ, ਉਹ ਦੇਖੋ ਉੱਥੇ ਕਾਮਯਾਬ ਹੋ ਗਿਆ, ਮੈਂ ਵੀ ਜਾਵਾਂਗਾ, ਮੈਂ ਪਤਾ ਨਹੀਂ ਕਿਹੜੇ ਤੀਰ ਮਾਰ ਲਵਾਂਗਾ। ਲੇਕਿਨ ਜਦੋਂ ਬਾਹਰ ਆਉਂਦੇ ਨੇ ਤੇ ਫਿਰ, ਕਿਉਂਕਿ ਡਿਚ ਦੇ ਦੂਸਰੇ ਪਾਸੇ ਗ੍ਰਾਸ ਜਿਹੜਾ ਗ੍ਰੀਨ ਨਜ਼ਰ ਆਉਂਦਾ ਹੁੰਦਾ, ਤੇ ਫਿਰ ਉਹ ਜਦੋਂ ਇੱਥੇ ਆਉਂਦੇ ਨੇ ਤੇ ਉਹਨਾਂ ਨੂੰ ਰਿਐਲਿਟੀ ਪਤਾ ਚੱਲਦੀ ਹੈ। 25-30 ਸਾਲਾਂ ਦੇ ਕਰਜ਼ਾ ਚੱਕ ਕੇ ਇੱਕ ਬੰਦਾ ਮਕਾਨ ਹੀ ਫ੍ਰੀ ਕਰ ਪਾਉਂਦਾ ਜੇ ਆਪਣੀ ਜ਼ਿੰਦਗੀ ਦੇ ਅੰਦਰ, ਬਹੁਤੇ ਸ਼ੇਰ ਮਾਰ ਲਏਗਾ ਕੋਈ, ਵੱਧ ਤੋਂ ਵੱਧ 25-30 ਸਾਲਾਂ 'ਚ ਮਕਾਨ ਫ੍ਰੀ ਕਰ ਪਾਉਂਦੇ ਨੇ, ਤੇ ਪਹਿਲੇ ਤਾਂ 5-7 ਸਾਲ ਪੱਕੇ ਹੋਣ ਲਈ ਬੀਜ ਜਾਂਦੇ ਨੇ, ਕਿਹੜੇ ਪਾਪੜ ਵੇਲਦੇ ਨੇ, ਉਸ ਤੋਂ ਬਾਅਦ ਪੱਕੇ ਹੁੰਦੇ ਨੇ, ਉਹ ਤੋਂ ਬਾਅਦ ਮਕਾਨ ਮਕੂਨ ਲੈ ਕੇ ਬਹਿ ਜਾਂਦੇ ਨੇ, ਕਰਜ਼ਾ ਚੱਕ ਕੇ 25-30 ਸਾਲਾਂ ਹੌਲੀ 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 ਲਾਉਂਦੇ ਨੇ ਤੇ ਸੈਟਲ ਹੋਣ ਦੀ ਕੋਸ਼ਿਸ਼ ਕਰਦੇ ਨੇ। ਜੇਕਰ ਉਹ ਪਿੱਛੇ ਪੰਜਾਬ ਨੂੰ ਭੇਜ ਦੇਣਗੇ, ਉਹ ਨਾ ਬੰਦਾ ਇੰਡੀਆ 'ਚ ਕਾਮਯਾਬ ਹੁੰਦਾ ਹੈਗਾ, ਨਾ ਇੱਥੇ ਕਾਮਯਾਬ ਹੁੰਦਾ, ਹੈਂਡ ਟੂ ਮਾਊਥ ਹੀ ਹੁੰਦੇ ਨੇ। ਇੰਡੀਆ ਦੇ ਅੰਦਰ ਮਿਹਨਤ ਦੀ ਕੋਈ ਕਦਰ ਨਹੀਂ, ਹਾਂ ਇੱਥੇ ਬਾਹਰਲੇ ਮੁਲਕਾਂ ਦੇ ਅੰਦਰ ਮਿਹਨਤ ਦੀ ਕਦਰ ਬਹੁਤ ਹੈਗੀ ਹੈ, ਇੱਥੇ ਕੋਈ ਦੋ ਰਾਏ ਨਹੀਂ ਹੈਗੀ, ਇਮਾਨਦਾਰੀ ਨਾਲ ਮਿਹਨਤ ਦੀ ਇੱਥੇ ਵੈਲਿਊ ਹੈਗੀ ਹੈ। ਇੰਡੀਆ ਦੇ ਅੰਦਰ ਤੇ ਤੁਹਾਨੂੰ ਪਤਾ ਹੀ ਹੈ ਕਿ ਬੇਈਮਾਨੀ, ਹਾਂ ਬਿਲਕੁਲ, ਕਈ ਸਾਰੇ ਕਾਰਨ ਜੀ ਜੀ, ਬੜਾ ਅੱਛਾ ਲੋਕ ਸੈੱਟ ਹੁੰਦੇ ਨੇ, ਪਰ ਹੁਣ ਇਹਦੇ 'ਚ ਇਹ ਹੈ ਕਿ ਹੁਣ ਜਿਹੜੇ ਬੰਦੇ ਜਾ ਰਹੇ ਨੇ ਉਹ ਆਪਣੀ ਜ਼ਮੀਨ ਜਾਇਦਾਦ ਪ੍ਰੋਪਰਟੀ ਸਾਰੀ ਨਾਲ ਲਿਜਾ ਰਹੇ ਨੇ। ਪਹਿਲਾਂ ਹੁੰਦਾ ਸੀ ਕਿ ਬਾਹਰੋਂ ਕਮਾ ਕੇ ਪੰਜਾਬ ਨੂੰ ਭੇਜਦੇ ਸੀਗੇ। ਇਹ ਠੀਕ ਹੈ ਕਿ ਇੰਡੀਆ ਦੇ ਵਿੱਚ ਅੱਜ ਵੀ ਪੂਰੀ ਦੁਨੀਆ 'ਚੋਂ ਸਭ ਤੋਂ ਵੱਧ ਪੈਸਾ ਤਕਰੀਬਨ 65-78 ਅਰਬ ਡਾਲਰ ਹੈ ਜਿਹੜਾ ਐਵਰੀ ਈਅਰ ਵਿਦੇਸ਼ਾਂ ਤੋਂ ਆਉਂਦਾ, ਉਹ ਕੇਰਲਾ ਜਾਂ ਹੋਰ ਖਿੱਤਿਆਂ 'ਚ ਆਉਂਦਾ, ਪੰਜਾਬ 'ਚ ਵੀ ਆਉਂਦਾ, ਇੱਦਾਂ ਦੀ ਗੱਲ ਨਹੀਂ। ਪਰ ਪੰਜਾਬ ਤੋਂ ਜਿਸ ਤਰ੍ਹਾਂ 27,000 ਕਰੋੜ ਰੁਪਈਆ ਜੇ ਮੈਂ ਗਲਤ ਨਹੀਂ ਤਾਂ ਆਈਲੈਟਸ ਦੀ ਫੀਸ ਦੇ ਰੂਪ 'ਚ ਵਿਦੇਸ਼ ਨੂੰ ਵੀ ਜਾ ਰਿਹਾ। ਪਰ ਹੁਣ ਜਿਹੜੇ ਬੱਚੇ ਜਾ ਰਹੇ ਨੇ ਉਹਨਾਂ ਨੇ ਆਪਣਾ ਪੱਕਾ ਟਿਕਾਣਾ ਉੱਥੇ ਕਰਨਾ, ਆਪਣੇ ਹਿੱਸੇ ਆਉਂਦੀ ਜ਼ਮੀਨ ਜਾਇਦਾਦ ਤੋਂ ਵੇਚ ਕੇ ਬਾਹਰ ਜਾਣਗੇ, ਲੈ ਕੇ ਜਾਣਗੇ।
कलेर बलतेज कहिंदे जी कहिंदे इत्थे कमाउणगे तां ही पंजाब पैसा जाएगा। बई जी बहुत घट जाएगा। विक्की ढिल्लों कहिंदे जे प्रवास देश लई माड़ा तां केंद्र पंजाब नूं उद्योग क्यों नहीं दे रहा। केंद्र नहीं देगा क्योंकि पंजाब दे विच सिख बहु गिणती है, इस करके केंद्र दा जिहड़ा हमेशा नज़रिया पंजाब प्रति वक्री तरह दा है। प्रवास सिर्फ पंजाब चों नहीं हो रहा, तुसीं वेखो जिहड़ा ये हिमालियन स्टेट्स ने, 11 स्टेट्स ने, जिस तरह हिमाचल है, उत्तराखंड है, मतलब असाम तक, इन्हां हिमालियन स्टेट्स ने एक क्लब बनाया, एक यूनिटी की है कि इन्हां खित्तियां चों भी प्रवास हो रहा। प्रवास सिर्फ पंजाब चों नहीं, प्रवास हिमाचल तो भी हो रहा, उत्तराखंड तो भी हो रहा। उत्थों के जिहड़े लोग ने अपनी हैसियत मुताबक, कोई बंगलौर जॉब करता है, कोई बंबई जॉब करता है, कोई कितने होर जगह जॉब करता, प्रवास उत्थों भी हो रहा। बलजीत कौर जी जुड़े ने, धन्यवाद। कुलदीप सिंह सिद्धू साहब जुड़े ने, करनैल सिंह भावड़ा कहिंदे जी साडे लोगों नूं शदाईपणा छड्ड देना चाहिए है, साडे लोग कोरोना दे विच वी लंगर हर जाति लई पूरा जोर डट के ला रहे ने, पर सिखां नूं कदी जरूरत पवे तां साडी कोई मदद नहीं करदा, खास करके साडे पंजाबी ड्राइवर भरावां नूं बहुत तंगी रहिंदी है। करनैल सिंह भावड़ा जी, ये खुशकिस्मती है पंजाबीयत दी, पंजाबीयत चों सिखी दी, कि उहनां च समर्पण दी भावना बहुत है। आपका स्वागत सर। प्रवास हो रहा है, विकास बारे किसी ने सोचा नहीं है। प्रवास रोके सो गल है ਕਿਸੇ ਵੀ ਜਿਹੜਾ ਵੀ ਬੰਦਾ ਇਸ ਵੇਲੇ ਬਾਹਰ ਆ ਰਿਹਾ ਨਾ, ਉਸ ਸਮੇਤ ਪਰਿਵਾਰ ਨਾ ਆ ਰਿਹਾ। ਪਰ ਮੇਰਾ ਨਹੀਂ ਖਿਆਲ ਕਿ ਬੰਦਾ ਪਿੱਛੇ ਨੂੰ ਮੁੜ ਕੇ ਜਾਣ ਦੀ ਸੋਚੇਗਾ ਵੀ, ਕਿਉਂਕਿ ਉੱਥੇ ਤਾਂ ਸਿਸਟਮ, ਇੱਥੇ ਸਿਸਟਮ ਵਿੱਚ ਬਹੁਤ ਜ਼ਿਆਦਾ ਫਰਕ ਵਾ, ਇਸ ਕਰਕੇ ਪੰਜਾਬ ਖਾਲੀ ਹੋ ਰਿਹਾ, ਬਹੁਤ ਦੁੱਖ ਦੀ ਗੱਲ ਹੈਗੀ ਆ। थैंक यू प्यारा सिंह जी, गल दुरुस्त है, क्योंकि हुण कारण ने लोग नशे तो डरते, गैंग वार तो डरते, अपने बच्चों नूं विदेश भेजण नूं तवज्जो दे रहे ने, एक ये भी कारण हैगा। सो एक वक्फा लवांगे, वक्फे तो बाद आप जी का स्वागत, कुछ होर मेहमाना दे नाल इस वक्फे तो बाद जुड़ांगे। तुसीं कॉल करनी तो 0175-5156 पटियाला स्टूडियो का नंबर है, 201-300-2185 जिहड़ा इंटरनेशनल कॉल नंबर है। मिलते हैं इस वक्फे तो बाद प्रोग्राम ग्लोबल गलबात दे विच। ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ, ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।